ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਤਮਾਮ ਦੋਸਤਾਂ ਨੂੰ ਮੇਰੀ ਤਰਫੋਂ ਅਸਲਾਮੁ ਅਲੈਕਮ ਈਦ ਮੁਬਾਰਕ ਚੰਦ ਦੋਸਤਾਂ ਦੀ ਫਰਮਾਇਸ਼ ਤੇ ਇੱਕ ਦੋ ਦੋੜੇ ਆਪਣੇ ਔਰ ਆਪਣੇ ਉਸਤਾਦ ਮਹਤਰਮ ਦੇ ਜਨਾਬ ਦੀ ਖਿਦਮਤ ਤੇ ਪੇਸ਼ ਕਰ ਰਹੇ ਹਾਂ ਉਮੀਦ ਹੈ ਪਸੰਦ ਕਰਸੋ ਔਰ ਨਾਲ ਦੁਆਏ ਕਿ ਮੇਰੇ ਉਸਤਾਦ ਮਹਤਮ ਜਨਾਬ ਮਰ ਗੁਲਾਮ ਮਹੰਮਦ ਅਰਦ ਮਰਹੂਮ ਨੂੰ ਅੱਲਾ ਪਾਕ ਜੰਨਤੁਲ ਫਿਰਦੌਸ ਵਿਚ ਆਲਾ ਮਕਾਮ ata ਫਰਮਾਵੇ ਆਮੀਨ ਤਵੱਜਹ ਕਰ ਸੋ ਦੋਸਤੋ ਕਿ ਮਕਸੂਮ ਹਰਾਇਆ ਈਦ ਦੇ ਨੇ ਸੰਤੂ ਠੁਕਰਾਇਆ ਈਦ ਦੇ ਦੇ ਮਕਸੂਮ ਹਰਾਇਆ ਈਦ ਦੇ ਦੇ ਸੰਤੂ ਠੁਕਰਾਇਆ ਈਦ ਦੇ ਦੇ ਤੋਏ ਖੁਸ਼ੀਆਂ ਕੀਤੀਆਂ ਸਜਣਾ ਵਿੱਚ ਅਸਾਂ ਸੋਗ ਮਨਾਇਆ ਈਦ ਦੇ ਦਿਨੇ ਔਰ ਪੂਰਾ ਸਾਲ ਉਡੀਕ ਵਿੱਚ ਗੁਜ਼ਰ ਗਿਆ ਪੂਰਾ ਸਾਲ ਉਡੀਕ ਵਿੱਚ ਗੁਜ਼ਰ ਗਿਆ ਤੂੰ ਮਿਲਣ ਨੇ ਆਇਆ ਈਦ ਦੇ ਦਿਨੇ ਅਸਾਂ ਘਰ ਨੂੰ ਖੂਬ ਸਜਾਇਆ ਹਾ ਤੂੰ ਪੈਰ ਨਾ ਪਾਇਆ ਈਦ ਦੇ ਦਿਨੇ ਤੇ ਗੱਲ ਆਪਣੇ ਆਪਣੀਆਂ ਭਾਈ ਬਾਕੇ ਗੱਲ ਆਪ ਨੂੰ ਲਾਇਆ ਈਦ ਦੇ ਦਿਨੇ ਹਰ ਕੈ ਨੂੰ ਨਿਖੜੇ ਮਿਲਦੇ ਰਹੇ ਅਸਾਂ ਯਾਰ ਖੜਾਇਆ ਈਦ ਦੇ ਨੇ ਨਾ ਦਰ ਦੇ ਮੌਕਾ ਰੋਮਣ ਦਾ ਤੇਰੀ ਘਾਟ ਰੋਾਇਆ ਈਦ ਦੇ ਨੇ ਦੋੜਾ ਜਨਾਬ ਕੇ ਚੌਧਰੀ احمد ali ਪੰਜੁੱਤਾ ਚੌਧਰੀ احمد ali ਗੋੰਦਲ ਔਰ शफीक अहमद ਮਲਕ ਕਿੰਨੇ ਵਕਤ ਤੋਂ ਚੁੱਕਦੀ ਈਦ ਫਤਰ ਕਿੱਡੀ ਵਾਧਿਆ ਦੀ ਪਾਬੰਦੇ ਹਮਦਰਦ ਹਜ਼ਾਰਾਂ ਨਿਖੜਿਆਂ ਦੀ ਦਿਲ ਆਲਿਆਂ ਦੀ ਦਿਲ ਬੰਦੇ ਤੇ ਕਦੀ ਉਸ ਜ਼ਿੱਦਪਾਲ ਨੂੰ ਆਖੇ ਹਾਂ ਕਿੱਡਾ ਜ਼ਿੱਦੀ ਰੰਜਸ਼ ਪਸੰਦ ਹੈ ਹਰ ਸਾਲ ਚਦਰ ਦੇ ਸਗਰ ਰਹਿੰਦਾ ਹੈ ਚੁੱਖ ਮੁਲਕ ਤੂੰ ਦੌਲਤ ਮੰਦੇ ਔਰ ਖਸੂਸੀ ਫਰਮਾਇਸ਼ ਜਨਾਬ ਸ਼ਫੀਕ ਸ਼ਫੀਕ احمد ਮਲਕ ਸਾਹਿਬ ਦੀ ਸ਼ਫੀਕ ਬਿਰਾਦ ਕੇ ਹਰ ਸਾਲ ਜੋ ਆਨੀ ਹੈ ਈਦ ਫਿਤਰ ਲੱਖਾਂ ਖੁਸ਼ੀਆਂ ਨਾਲ ਰਲਾ ਕੇ ਮੇਰੇ ਹਿਜਰ ਦੇ ਘੁੱਲੇ ਹੋਏ ਜ਼ਖਮਾਂ ਨੂੰ ਟੁਰਵੈ ਨਹੀਂ ਐ ਹੋਰ ਦੁਖਾ ਕੇ ਤੇ ਹੈ ਉਲਟਾ ਕਰ ਬੇਜ਼ਾਰ ਵੈਂਦੀ ਮੇਰਾ ਦਿਲ ਤਰਸਾ ਤਰਸਾ ਕੇ ਅੱਠ ਪਾਰ ਅਸਮੈ ਨੇ ਬੁੱਕ ਬੁੱਕ ਰੋਂਦਾ ਸੁੰਨੇ ਘਰ ਦੇ ਤਾਕ ਬਮਾ ਕੇ ਔਰ ਦੂਸਰਾ ਦੋੜਾ ਜਨਾਬ ਇਹ ਵੀ ਸ਼ਫੀਕ ਮਲਕ ਦੀ ਨਜ਼ਰ ਕਿ ਵੱਡੇ ਸ਼ੌਕ ਦੀ ਪਾਈ ਆ ਮੂੰਪੀ ਪिपल ਤੇ ਦੇ ਇਧਰ ਆਲ ਜੁਟਸਾਏ ਗਏ ਕਰ ਕਰ ਇਜ਼ਹਾਰ ਮਸਰਰਤ ਦੇ ਕਾਈ ਦੁਖ ਸੁਖ ਦੇ ਕਰਸਾਂਗੇ ਔਰ ਇਹ ਤਫਕਰ ਵਿਨਾ ਸੀ ਤਪਹਿਲੇ ਇੰਜ ਨਿਖੜਸਨੈਨ ਵਿਸਾਂਗੇ ਵਤ ਹਕ ਦੂਏ ਦੇ ਅਸਾਂ ਤਾਂ ਜ਼ਿੰਦਗੀ ਮੂ ਤੱਕਣ ਨੂੰ ਲੋ ਮਰਸਾਂਗੇ